सत श्री अकाल जी, सारे नमस्कार है। यह वीडियो बना रहा मैं दोबारा। एक कॉन्ट्रोवर्सी चल रही है अपनी पंजाबी इंडस्ट्री के, जय हिंद जड़ा बोहिमिया का मैनेजर है तो अपना एक पंजाबी इंडस्ट्री का होर रैपर है मुंडा एका, इन्हां दोनों के बहुत ज़्यादा कॉन्ट्रोवर्सी चल रही है। ये बहुत ज़्यादा गर्मजोशी के एक दूजे को बहुत कुछ बोल रहे हैं, है ना। तो मैं भी उस कॉन्ट्रोवर्सी के अकॉर्डिंग अपने थॉट्स कुछ देना चाहता सीगा। मैं इस मैं बोहिमिया भी गलत लग रहा सीगा, मैं बोहिमिया भी कुछ बोलना चाहता सीगा। मैं वीडियो बना के सब तो पहला बोहिमिया ही बोलना चाहता सीगा, बट मैं अज कई लुल्लां दे कई मादर चूजे हैंगे जिहड़े जिन्हां दी कोई औकात नहीं हैगी, जिहड़े टुच्चे सिर्फ अपने यूट्यूब ते व्यूज़ लैण वास्ते या अपना नाम थोड़ा जिहा लोकां नूं दिखाउण वास्ते भी असीं भी कुछ हैगे आ, चाहे वह माड़े बन माड़े ही बन रहे हैं उस चीज़ च, पर वह बन रहे हैं क्योंकि उन्होंने ऐ भी साड़ी वीडियोस ते व्यूज़ तो आणगे। उन्होंने एक हैगा रागा, एक मुंडा है जमुना पार का लौंडा, एक हैगा ऐशमैन, कोई ऐशमैन उशमन है मादर छियोद मेरा टट्टा खब्बा टट्टा। वो मैं इन तिना बारे पहला बोलना चाहना भी मादर छियोदो, मैं ये दसो भी थोड़ी कि भैन भजाली बोहिमिया ने भैन दे लड़ो, थोड़े वर्गियां नूं भैन दे यार अपने टट्टियां नाल लमका के रखता है भैन छियोद, तुसीं उहनूं भैन छियोद रैप बना के भैन जो लै मतलब यूट्यूब ते भैन छियोद तुसीं उहनूं मां भैन दीआं रैप दे विच गालां कढ रहे हो, तुहानूं भैन छियोद शर्म नहीं आ रही भी एक जिहड़ा पाइनियर है जिन्हें तुहानूं भैन छियोद जी आजाद करके दित्ती है भी तुसीं उस चीज़ ते अगे वध सको, तुसीं मां छियोद बिना सोचे समझे उस बंदे नूं गालां कढ रहे हो। मादर छोड़ो थोड़ी तो नहीं उन्होंने भैन भजाई कि इक्का थोड़ा जीजा लगता है वो जिहड़ा इक्का है ना वो खुद इन्ना केपेबल है कि वो आप सब कुछ कर लगे उन्होंने जवाब दे सके, ठीक है उन्होंने थोड़ी लोड़ नहीं हैगी। तुसीं भैन छोद आ गए अपना भैन छोद व्यूज़ लैन वास्ते यूट्यूब पर अपनी मां छदवा रहे हो, हैं भैन दे यारो, तुसीं मैनूं ये दसो कि बोहिमिया ने तुहाडी भैन भजाली भैन छोदो जिहड़ा तुसीं अपनी अपने जीजे बारे बकवास मार रहे हो, हैं मैं थोड़े वर्गियां ना जे लौड़े जम्मन कंधा कंबन वो वाले तुसीं बंदे हो, जे थोड़े तिना चो किसी की भी गाँव से दम हैगा ना उरे पंजाब आ जाओ, थोड़ी मां चोद के ना भेजी ना मैं फिर तुसीं मैनूं भैन चो कहो भी कौन आ, मैं समझ गए ना। मैं थोड़े वर्गे लुल्लां नूं भी भैन चो जवाब दिना आ वीडियो बना बना के थोड़ी गाँव दम मिलियो अपने बाप नूं आके थोड़ी भैन चोद के भेजांगा नाल, समझ गए ना। हुण रही गल जय हिंद ते इक्का दी कॉन्ट्रोवर्सी दी, ठीक है आई डोंट नो कि उन्होंने ठीक है, मैं उन्होंने थोड़े जे पढ़े हैं वो जोड़े वो एक दूजे मीम्स भेज रहे हैं वो जोड़े कोई इंस्टाग्राम पर पा रहा कोई कितने पा रहा लिख लिख के, है ना मैसेजिस भी हाँ तू यता वो कहता तू यता। देखो जी पहली गल तो यह है असं अपने इंडियन रैपर्स बारे कुछ नहीं सोच सुन सकते, तो मैं बोहिमिया नूं कुछ गलत नहीं बोल रहा, पर जिहड़ा जय हिंद है उहदी मां दा पुत्ता वो जय हिंद तू सुन लै भैन दे लौड़े तेरी इन्नी औकात नहीं है भी तू भैन दे लौड़े साडे इंडियन रैपर्स बारे कुछ भी खड़ा होकर बकवास मार दे, समझ गया ना मादर छियोद दे बेटे यू फक नथिंग यू मदरफक। असी जे के डी एम या काली दनाली म्यूजिक या साडे वास्ते चीज़ां मायने रखदी ना इट्स जस्ट बिकॉज ऑफ बोहिमिया, वो बोहिमिया करके साडे वास्ते मायने रखदी, अदरवाइज यू फक नथिंग फॉर अस, ठीक है। साडे पंजाबी रैपर्स नूं या साडे जिहड़े इंडियन रैपर्स ने तेरी भैन दे लौड़े हिम्मत नहीं होनी चाहिए भी तू साडे रैपर्स बारे बकवास मार जाए तेरी माँ की चूत मार के लंघ जाएंगे, वो समझ गया ना तू भैन दे लौड़े खड़ा होकर किसी भी रैपर बारे बकवास मार देना तेरी भैन की छोली। तेनों गल दसदा अपना मूँह ना सोच समझ के खोल तो जिन्ने के योगा हैगा उन्ने खोल, भैन दे लौड़ा एक बंदे दे सिर ते तू खड़ा भैन चो बिजनेस कर रहा है अपने आप बिजनेसमैन कहना यू फक इन नथिंग ब्रो हू नोज यू नो नो बड़ी नोज यू फक इन बिच, तेन लोग जानते सिर्फ बोहिमिया करके, समझ गया ना अदरवाइज नो वन नोज यू कौन है तू वू द फक यू थिंक यू आर यू मदर फक नथिंग ब्रो। तो मैं तेन गल समझा दा दल्ले जड़ा तू आ रफ्तार या जड़ा तू भैन चो आह साढ़े बादशाह बारे कुछ कर रहा ना जरा ये भैन चो उन्होंने पोक वगैरह कर रहे हैं उन्होंने तेरी माँ की फुद्दी, समझ गया ना
ਮੈਨੂੰ ਨਹੀਂ ਪਤਾ ਹੈਗਾ ਵੀ ਤੇਰਾ ਇੱਕੇ ਨਾਲ ਕੀ ਹੋਇਆ ਵੀ ਤੂੰ ਗਲਤ ਹੈ ਕਿ ਇੱਕਾ ਗਲਤ ਹੈ, ਠੀਕ ਹੈ ਨਾ ਵੀਰੇ, ਬਟ ਤੁਸੀਂ ਦੋਨੋਂ ਆਪਸ 'ਚ ਸੁਲਝਾਓ, ਤੁਸੀਂ ਭੈਣ ਦੇ ਲੋੜੋ ਮੀਡੀਆ 'ਤੇ ਆ ਕੇ, ਮੈਂ ਉਹ ਇੱਕੇ ਤੈਨੂੰ ਵੀ ਸਮਝਾ ਰਿਹਾ, ਤੂੰ ਮੇਰੀ ਗੱਲ ਸੁਣੋ। ਏ ਤੂੰ ਬੋਹੀਮੀਆ ਨੂੰ ਕਹਿੰਦਾ ਸੀਗਾ ਵੀ ਭੈਣ ਚੋਦ ਮੇਰਾ ਗੁਰੂ ਹੈ, ਸਾਲਿਆ ਪਹਿਲਾਂ ਰੈਪ ਤੂੰ ਉਹਦੇ ਨਾਮ 'ਤੇ ਕੀਤਾ ਹੈ, ਉਹਦੇ ਕਰਕੇ ਲੋਕ ਤੈਨੂੰ ਜਾਣਨਾ ਸ਼ੁਰੂ ਹੋਏ, ਅੱਜ ਤੂੰ ਖੜਾ ਹੋ ਕੇ ਬੋਹੀਮੀਆ ਨੂੰ ਹੀ ਗਲਤ ਬੋਲਣ ਲੱਗ ਗਿਆ। ਤੈਨੂੰ ਕੀ ਪਤਾ ਵੀ ਉਹਨੂੰ ਇਹਨੇ ਕੀ ਦੱਸਿਆ ਸੀਗਾ ਭੈਣ ਚੋਦ, ਕੀ ਨਹੀਂ ਦੱਸਿਆ ਹੈਗਾ, ਤੂੰ ਭੈਣ 'ਚੋਂ ਖੜਾ ਹੋ ਕੇ ਉਹਨੂੰ ਗਲਤ ਬੋਲਣ ਲੱਗ ਗਿਆ ਹੈ। ਓਏ ਮੈਂ ਤੈਨੂੰ ਗਲਤ ਨਹੀਂ ਕਹਿ ਰਿਹਾ, ਤੂੰ ਵੀ ਠੀਕ ਹੋ ਸਕਦਾ ਆਪਣੀ ਥਾਂ 'ਤੇ, ਸ਼ਾਇਦ ਭੈਣ ਚੋਦ ਅਜੇ ਹਿੰਦ ਵੀ ਗਲਤ ਹੋ ਸਕਦਾ, ਲੌੜੇ ਦਾ ਬਾਲ ਮੇਰੇ, ਠੀਕ ਹੈ ਨਾ, ਬਟ ਤੇਰਾ ਕੋਈ ਮਤਲਬ ਨਹੀਂ ਬਣਦਾ ਵੀ ਤੂੰ ਬੋਹੀਮੀਆ ਬਾਰੇ ਗਲਤ ਬੋਲੇ, ਠੀਕ ਹੈ। ਬੋਹੀਮੀਆ ਜਿਸ ਚੀਜ਼ 'ਚ ਗਲਤ ਹੈ ਉਹਨੂੰ ਉਹਦੇ ਫੈਨਸ ਦੱਸ ਦੇਣਗੇ ਤੈਨੂੰ, ਜੇ ਤੂੰ ਬੋਲਣਾ ਤਾਂ ਉਸ ਬੰਦੇ ਨੂੰ ਬੋਲ ਜਿਹਨੇ ਤੈਨੂੰ ਡਿਸ ਕੀਤਾ, ਠੀਕ ਹੈ ਨਾ, ਯੂ ਨੋਬਡੀ ਟੂ ਟਾਕ ਅਬਾਊਟ ਬੋਹੀਮੀਆ, ਠੀਕ ਹੈ ਨਾ। ਅਤੇ ਹੁਣ ਮੈਂ ਆ ਜਾਣਾ ਚਾਹੁੰਦਾ ਬੋਹੀਮੀਆ 'ਤੇ। ਬੋਹੀਮੀਆ ਬ੍ਰਦਰ, ਮੈਂ ਆਮ ਅ ਬਿਗੇਸਟ ਫੈਨ ਆਫ ਯੋਰਸ ਬ੍ਰੋ, ਤੈਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਲੰਡੂ ਬੰਦੇ ਜਿਹੜੇ ਤੈਨੇ ਨਾਲ ਰੱਖੇ ਹੋਏ ਨੇ ਨਾ, ਆਹ ਜੇ ਹਿੰਦ ਅਤੇ ਇੱਕ ਉਹ ਨਵਾਂ ਚੂਜ਼ਾ ਰੱਖਿਆ ਜਿਹੜਾ ਤੈਨੇ KDM 'ਚ, ਹੈ ਨਾ, ਉਹ ਕੀ ਨਾਮ ਉਹਦਾ, ਯਾਸ਼ੀਰ ਖਾਨ, ਦੈਟ ਸਨ ਆਫ ਵਿਚ ਇਜ਼ ਨਥਿੰਗ ਫੋਰ ਅਸ, ਇਹ ਭੈਣ ਚੋ ਕੀ ਨਾਮ ਹੈ ਇਹਦਾ, ਆਹ ਜੇ ਹਿੰਦ ਅਤੇ ਉਹ ਯਾਸ਼ੀਰ ਖਾਨ, ਦੇ ਆਰ ਫਕਿੰਗ ਨਥਿੰਗ ਫੋਰ ਅਸ, ਓਕੇ। ਅਸੀਂ ਜੇ ਕਿਸੇ ਚੀਜ਼ ਦੀ ਵੀ ਰਿਸਪੈਕਟ ਕਰਦੇ ਨਾ ਜਿਹੜੀ ਤੇਰੇ ਨਾਲ ਜੁੜੀ ਹੋਈ ਹੈ, ਤਾਂ ਉਹ ਇਸ ਕਰਕੇ ਕਰਦੇ ਹਾਂ ਵੀ ਉਹ ਤੇਰੇ ਨਾਲ ਜੁੜੀ ਹੋਈ ਹੈ। ਅਸੀਂ ਹੋਰ ਕਿਸੇ ਤੋਂ ਡਰਦੇ ਨਹੀਂ ਇੰਡੀਅਨਸ, ਵੀ ਡੋਂਟ ਗਿਵ ਅ ਫੱਕ ਅਬਾਊਟ ਯੋਰ KDM ਐਂਡ ਦ ਪੀਪਲ ਅਰਾਊਂਡ ਯੂ, ਵੀ ਡੋਂਟ ਗਿਵ ਅ ਫੱਕ ਅਬਾਊਟ ਦੈਮ ਬ੍ਰੋ, ਠੀਕ ਹੈ ਨਾ। ਅਸੀਂ ਆਪਣੇ ਇੰਡੀਅਨਸ ਰੈਪਰ ਦੀ ਇੱਜ਼ਤ ਕਰਦੇ ਹਾਂ। ਮੈਂ ਕਈ ਵਾਰ ਦੇਖਿਆ ਤੈਨੂੰ, ਮੈਂ ਬੋਹੀਮੀਆ ਨੂੰ ਕਹਿ ਰਿਹਾ, ਮੈਂ ਕਈ ਵਾਰ ਦੇਖਿਆ ਵੀ ਤੂੰ ਆ ਕੇ ਉਰੇ ਸਾਡੇ ਹੀ ਕੰਟਰੀ 'ਚ ਆ ਕੇ ਸਾਡੇ ਮੀਡੀਆ ਵਾਲਿਆਂ ਨਾਲ, ਸਾਡੀ ਰੈਪਰਸ ਬਾਰੇ ਬਕਵਾਸ ਮਾਰ ਰਿਹਾ ਹੁੰਦਾ ਵੀ ਨਥਿੰਗ ਦੇ ਆਰ ਨਥਿੰਗ, ਵਾਏ ਬ੍ਰੋ ਵਾਏ। ਆ ਜਿਹੜੇ ਚੂਜ਼ੇ ਆ, ਜਿਹੜੇ ਪਾਕਿਸਤਾਨ ਦੇ ਜਿਹੜੇ ਨਵੇਂ ਨਵੇਂ ਬਲੂੰਗੜੇ ਜਿਨ੍ਹਾਂ ਨਾਲ ਤੂੰ ਭੈਣਚੋ ਗਾਣੇ ਕਰਦਾ ਜਾਂ ਰੈਪ ਕਰਦਾ, ਉਹ ਜ਼ਿਆਦਾ ਅੱਛੇ ਆ, ਹੈ ਨਾ, ਸਾਡੇ ਇੰਡੀਅਨ ਰੈਪਰਸ ਬੇਕਾਰ ਆ, ਹੈ ਨਾ ਬ੍ਰੋ। ਆਪਣਾ ਨਾ ਦਿਮਾਗ ਯੂਜ਼ ਕਰ, ਇਹ ਜਿਹੜੇ ਤੂੰ ਭੈਣਚੋ ਅੱਜ ਤੱਕ ਇੰਨੇ ਯੋਗਾ ਹੋਏ ਆ ਨਾ ਬੋਹੀਮੀਆ, ਇਹ ਜਿਹੜਾ ਤੇਰਾ ਐਡੀ ਵੈਲਿਊ ਬਣਾਈ ਹੈ, ਇਹ ਇੰਡੀਅਨਸ ਨੇ ਬਣਾਈ ਹੈ, ਠੀਕ ਹੈ ਨਾ, ਠੀਕ ਹੈ। ਪਾਕਿਸਤਾਨੀਆਂ ਦਾ ਵੀ ਇਸ 'ਚ ਕੋਈ ਹੱਥ ਹੋਣਾ, ਮੈਂ ਉਰੇ ਇੰਡੀਆ ਪਾਕਿਸਤਾਨ ਨਹੀਂ ਕਰਨਾ ਆਇਆ ਹੈਗਾ, ਜਾਂ ਹਿੰਦੂ ਮੁਸਲਮਾਨ ਨਹੀਂ ਕਰਨਾ ਆਇਆ ਹੈਗਾ, ਮੈਂ ਜਸ ਤੈਨੂੰ ਦੱਸਣ ਆਇਆ ਵੀ ਸਾਡੇ ਇੰਡੀਅਨ ਰੈਪਰਸ ਤੇਰੇ ਪਾਕਿਸਤਾਨੀ ਰੈਪਰਸ ਤੋਂ 100 ਗੁਣਾ ਚੰਗੇ ਨੇ। ਇੱਕਾ ਸਾਡਾ 100 ਗੁਣਾ ਵਧੀਆ ਰੈਪ ਕਰਦਾ ਤੇਰੇ ਯਾਸ਼ੀਰ ਖਾਨ, ਜਾਂ ਆਹ ਭੈਣ 'ਚ ਆਹ ਜੇ ਹਿੰਦ ਤੋਂ, ਦੇ ਆਰ ਫਕਿੰਗ ਨਥਿੰਗ ਇਨ ਫਰੰਟ ਆਫ ਇੱਕਾ, ਠੀਕ ਹੈ। ਤਾਂ ਇਹਨਾਂ ਨੂੰ ਸਮਝਾ ਕੇ ਰੱਖ, ਇਹਨਾਂ ਦੀ ਕੋਈ ਔਕਾਤ ਨਹੀਂ ਹੈਗੀ ਵੀ ਭੈਣ 'ਚ ਸਾਡੇ ਇੰਡੀਅਨ ਰੈਪਰਸ ਬਾਰੇ ਇਹ ਬਕਵਾਸ ਮਾਰਨ, ਇਹਨਾਂ ਦੀ ਮਾਂ ਚੋਦ ਦਾਂਗੇ ਅਸੀਂ, ਸਮਝ ਗਿਆ ਨਾ। ਅੱਜ ਮੈਨੂੰ ਪਹਿਲੀ ਵਾਰ ਜ਼ਿੰਦਗੀ 'ਚ ਭੈਣ ਚੋ ਤੈਨੂੰ ਬੋਹੀਮੀਆ ਨੂੰ ਬੋਲਣਾ ਪੈ ਰਿਹਾ। ਮੈਂ ਲੋਕਾਂ ਨੂੰ ਗਾਲਾਂ ਕੱਢਦਾ ਹੁੰਦਾ ਸੀਗਾ ਵੀ ਜਿਹੜੇ ਬੋਹੀਮੀਆ ਬਾਰੇ ਗਲਤ ਬੋਲਦੇ ਸੀ, ਅੱਜ ਮੈਨੂੰ ਬੋਹੀਮੀਆ ਤੈਨੂੰ ਬੋਲਣਾ ਪੈ ਰਿਹਾ ਜਸਟ ਬਿਕੋਜ਼ ਕਿ ਮੈਨੂੰ ਕਿਤੇ ਤੁਸੀਂ ਵੀ ਗਲਤ ਲੱਗ ਰਹੇ ਹੋ ਯਾਰ। ਆਈ ਫੀਲ ਦੈਟ ਕਿ ਤੁਸੀਂ ਵੀ ਗਲਤ ਹੋ ਕਿਸੇ ਜਗ੍ਹਾ 'ਤੇ, ਤੇਰੇ ਬੰਦੇ ਗਲਤ ਹੈ ਯਾਰ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਅਸੀਂ ਕਿਸੇ ਬੰਦੇ ਨਾਲ ਕਿਵੇਂ ਗੱਲ ਕਰਨੀ ਹੈ। ਦੇ ਸ਼ੁੱਡ ਨੋ ਹਾਊ ਟੂ ਟਾਕ ਵਿਦ ਸਮਵਨ ਐਲਸ ਬ੍ਰੋ। ਆ ਜਿਹੜਾ ਯਾਸ਼ੀਰ ਖਾਨ ਹੈ ਨਾ, ਮੇਰੇ ਟੱਟੇ ਦਾ ਬਾਲ, ਇਹਨੂੰ ਸਮਝਾ ਦੀ, ਇਹ ਮੇਰੇ ਲੌੜੇ ਦੀ ਸੱਟ ਨੂੰ ਕਹਿ ਦੀ ਵੀ ਇਹ ਜਿਹੜਾ ਖੜਾ ਹੋ ਕੇ ਸਾਡੇ ਇੰਡੀਅਨ ਰੈਪਰਸ ਬਾਰੇ ਬਕਵਾਸ ਮਾਰਦਾ ਨਾ, ਹੀ ਇਜ਼ ਫਕਿੰਗ ਨਥਿੰਗ ਬ੍ਰੋ, ਹੀ ਇਜ਼ ਜਸਟ ਅ ਪੀਸ ਆਫ ਸ਼ਿਟ ਇਨ ਫਰੰਟ ਆਫ ਅਸ, ਠੀਕ ਹੈ ਨਾ। ਇਹ ਕੋਈ ਇਹਦੀ ਔਕਾਤ ਨਹੀਂ ਹੈ ਵੀ ਇੱਕੇ ਨੂੰ ਕੁਛ ਬੋਲੇ, ਠੀਕ ਹੈ ਨਾ। ਤੂੰ ਹਲੇ ਬੋਲਦਾ ਸ਼ਾਇਦ ਕੋਈ ਸੁਣ ਵੀ ਲੈਂਦਾ, ਬਟ ਇਹ ਚੂਜ਼ੇ ਬੋਲੇਂਗੇ ਹੁਣ ਖੜੇ ਹੋ ਕੇ ਸਾਡੇ ਭੈਣ 'ਚ ਪੰਜਾਬੀ ਰੈਪਰਸ ਵਾਸਤੇ, ਹੈ। ਮਾਦਰ ਚੋਦੋ ਤੁਹਾਡੀ ਭੈਣ ਦਾ ਛੋਲਾ, ਯਾਸ਼ੀਰ ਖਾਨ ਤੇਰੀ ਮਾਂ ਦੀ ਫੁੱਦੀ। ਅਤੇ ਮੈਂ ਯਾਰ ਇੱਕ ਹੋਰ ਗੱਲ ਮੈਂ ਉਹਨੂੰ ਕਹਿਣਾ ਚਾਹੁੰਦਾ ਆਪਣਾ ਰਫਤਾਰ ਨੂੰ, ਬ੍ਰਦਰ ਮੈਂ ਤੇਰੀ ਬਹੁਤ ਰਿਸਪੈਕਟ ਕਰਦਾ ਸੀਗਾ, ਠੀਕ ਹੈ। ਤੂੰ ਇੰਸਟਾਗ੍ਰਾਮ 'ਤੇ ਉਹਦੀ ਵੋਇਸ ਮੇਲ ਜਿਹੜੀ ਤੇਰੇ ਨਾਲ ਕੋਈ ਗੱਲ ਹੋਈ ਹੋਣੀ ਬੋਹੀਮੀਆ ਦੀ, ਤੂੰ ਉਹਨੂੰ ਮੈਂ ਜੋ ਡਿਸ ਕਰਨਾ ਚਾਹ ਰਿਹਾ, ਤੈਨੂੰ ਕਹਿ ਰਿਹਾ ਵੀ ਮੈਂ ਵੀ ਇਹਨੂੰ ਲੋਕਾਂ 'ਚ ਫੈਲਾ ਦਾਂ। ਨੋ ਬ੍ਰਦਰ, ਉਹਨੇ ਕੋਈ ਭੈਣ ਜੋ ਤੈਨੂੰ, ਮੈਂ ਮੰਨ ਲਿਆ ਵੀ ਇੱਕੇ ਨਾਲ ਤੇਰਾ ਪਿਆਰ ਹੈ, ਹੈ ਨਾ, ਤੁਹਾਡਾ ਬ੍ਰਦਰਹੁੱਡ ਹੈ, ਥੋੜ੍ਹਾ ਜਿਹਾ ਪੁਰਾਣੀ, ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਯੂ ਮਸਟ ਸਟੈਂਡ ਫੋਰ ਈਚ ਅਦਰ, ਕੋਈ ਚੱਕਰ ਨਹੀਂ ਹੈਗਾ, ਹੈ ਨਾ। ਬਟ ਹਲੇ ਯਾਰ ਗੱਲ ਚੱਲ ਰਹੀ ਹੈ, ਠੀਕ ਹੈ ਨਾ, ਕੌਣ ਗਲਤ ਹੈ ਕੌਣ ਸਹੀ ਹੈ, ਆਈ ਥਿੰਕ ਤੁਹਾਨੂੰ ਵੀ ਪਤਾ ਹੋਣਾ ਵੀ ਕੌਣ ਗਲਤ ਹੈ ਕੌਣ ਸਹੀ ਹੈ, ਠੀਕ ਹੈ ਨਾ।
ਬਟ ਤੂੰ ਆ ਕੇ ਬੋਹੀਮੀਆ ਨੂੰ ਗਲਤ ਬੋਲਣ ਲੱਗ ਗਿਆ। ਉਹ ਤੇਰੇ ਨਾਲ ਇੰਨੇ ਅੱਛੇ ਤਰੀਕੇ ਨਾਲ ਬੋਲ ਕੇ ਗਿਆ, ਮਿਲ ਕੇ ਗਿਆ ਯਾਰ ਤੈਨੂੰ ਜਸਟ, ਹੈ ਨਾ। ਅਗਲੇ ਨੇ ਤੈਨੂੰ ਫੋਨ ਕਰਕੇ ਤੇਰੇ ਨਾਲ ਗੱਲ ਕੀਤੀ ਵੀ ਸ਼ਾਇਦ ਤੂੰ ਕੁਛ ਹੈਂਡਲ ਕਰ ਸਕਦਾ ਹੋਏ ਜਿਹੜੀ ਇਹ ਜੋ ਵੀ ਕੰਟਰੋਵਰਸੀ ਚੱਲ ਰਹੀ ਹੈ, ਹੈ ਨਾ। ਅਤੇ ਤੂੰ ਉਹਨੂੰ ਧਮਕੀ ਦੇ ਰਿਹਾ ਵੀ ਮੈਂ ਇਹ ਜੋ ਲੋਕਾਂ 'ਚ ਫੈਲਾ ਦਾਂਗਾ, ਇਹ ਕਰਦਾ ਵੋ, ਹੈ ਨਾ। ਦਿਸ ਇਜ਼ ਨੋਟ ਦ ਰਾਈਟ ਟਾਈਮ ਟੂ ਡੂ ਦਿਸ ਬ੍ਰਦਰ, ਕਿ ਮੈਂ ਤੇਰੀ ਬਹੁਤ ਰਿਸਪੈਕਟ ਕਰਦਾ ਬ੍ਰੋ, ਅਤੇ ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ। ਅਤੇ ਰਹੀ ਇੱਕੇ ਦੇ ਜੇ ਹਿੰਦ ਦੀ ਗੱਲ, ਆਈ ਫੱਕ ਜੇ ਹਿੰਦ, ਮੈਂ ਇੱਕੇ ਦੇ ਨਾਲ ਹਾਂ, ਜੇ ਹਿੰਦ ਮੇਰੇ ਲੋੜੇ 'ਤੇ, ਠੀਕ ਹੈ ਨਾ। ਪਰ ਬੋਹੀਮੀਆ ਨੂੰ ਗਲਤ ਨਾ ਬੋਲੋ ਯਾਰ, ਉਹਨੇ ਵਿਚਾਰੇ ਨੇ ਕੀ ਕੀਤਾ, ਠੀਕ ਹੈ। ਉਹਨੂੰ ਥੋੜ੍ਹਾ ਬਹੁਤਾ ਪਤਾ ਵੀ ਹੋਣਾ, ਬਟ ਸਾਰਾ ਕੁਛ ਮੇ ਬੀ ਸ਼ਾਇਦ ਉਹਨੂੰ ਨਾ ਪਤਾ ਹੋਏ, ਹੈ ਨਾ। ਆਪਾਂ ਉਈ ਉਹਨੂੰ ਬੋਲੀ ਜਾਈਏ ਗਲਤ, ਚੰਗਾ ਨਹੀਂ ਲੱਗਦਾ, ਹੈ ਨਾ। ਮੈਨੂੰ ਪਤਾ ਕੁਛ ਆ ਕੁੱਤੇ ਜਿਹੜੇ ਨਾਲ ਦੇ ਉਹਦੇ ਹੈਗੇ ਆ, ਆਪਾਂ ਮੈਂ ਵੀ ਨਹੀਂ ਚਾਹੁੰਦਾ ਵੀ ਤੁਸੀਂ ਉਹਨੂੰ ਸੁਣੋ, ਭੈਣ ਦਾ ਲੋੜਾ ਜਿਹੜਾ ਸ਼ੀਰ ਖਾਨ ਆਇਆ ਜਾਂ ਜੇ ਹਿੰਦ ਇਹਨਾਂ ਦੀ ਮਾਂ ਦੀ ਫੁੱਦੀ, ਇਹਨਾਂ ਦੋਨਾਂ ਨੂੰ ਕਹਿ ਰਿਹਾ ਤੁਸੀਂ ਮੇਰੇ ਲੋੜੇ ਦੇ ਦੋਨੋਂ ਜਣੇ। ਸਾਡੇ ਪੰਜਾਬੀ ਰੈਪਰ ਕਿਸੇ ਬਾਰੇ ਬਕਵਾਸ ਮਾਰਨ ਦੀ ਲੋੜ ਨਹੀਂ ਹੈਗੀ, ਨਹੀਂ ਤੁਹਾਡੀ ਮਾਂ ਚੋਦ ਦਾਂਗੇ। ਅਤੇ ਜਿਹੜੇ ਆਹ ਲੁੱਲੜ ਜੇ ਜਿਹੜੇ ਆਪਣੇ ਆਹ ਜਿਹੜੇ ਆ ਜਮਨਾ ਪਾਰ ਜਿਹੜਾ ਆਹ ਐਸ਼ਮਨ ਊਸ਼ਮਨ ਇਹਦੀ ਮਾਂ ਦੀ ਫੁੱਦੀ ਇਹਨਾਂ ਦੀ, ਤੁਹਾਡਾ ਕੋਈ ਮਤਲਬ ਨਹੀਂ ਬਣਦਾ ਭੈਣ ਦੇ ਲੋੜੇ ਇੱਕ ਲੈਜੈਂਡ ਵਾਸਤੇ ਬਕਵਾਸ ਮਾਰਨ ਦਾ, ਯੋ ਫੱਕ ਨਥਿੰਗ ਬ੍ਰੋ, ਤੁਸੀਂ ਕੁਛ ਨਹੀਂ ਹੈਗੇ ਉਹਦੇ ਅੱਗੇ, ਠੀਕ ਹੈ ਨਾ। ਵਿਊਜ਼ ਲੈਣ ਵਾਸਤੇ, ਆਪਣਾ ਨਾਮ ਬਣਾਉਣ ਵਾਸਤੇ ਤੁਸੀਂ ਆ ਕੇ ਉਸਦੇ ਬਾਰੇ ਬਕਵਾਸ ਮਾਰਨ ਲੱਗ ਗਏ ਭੈਣ ਚੋਦੋ। ਤੁਹਾਨੂੰ ਲੱਗਿਆ ਨਾ ਵੀ ਇਸ ਤੋਂ ਆਸਾਨ ਤਰੀਕਾ ਕੋਈ ਮਿਲਣਾ ਨਹੀਂ ਤੁਹਾਨੂੰ ਨਾਮ ਬਣਾਉਣ ਦਾ, ਤੱਲੇ ਮਾਦਰ ਚੋਦੋ ਜੇ ਗਾਂਡ ਦਾ ਮੈਂ ਨਾ ਭੈਣ ਚੋਦੋ, ਆਪਣੀ ਹਿੰਮਤ ਨਾਲ ਆਪਣਾ ਨਾਮ ਬਣਾਓ ਮਾਦਰ ਚੋਦੋ। ਕਿਸੇ ਨੂੰ ਭੈਣ ਚੋ ਲੈਜੈਂਡ ਨੂੰ ਡਿਸ ਕਰਕੇ ਤੁਸੀਂ ਉਹਦੀ ਮਾਂ ਭੈਣ ਨੂੰ ਗਾਲਾਂ ਕੱਢ ਕੇ ਤੁਸੀਂ ਭੈਣ ਦੇ ਲੜੋ, ਤੁਸੀਂ ਘੈਂਟ ਬਣੋਗੇ, ਤੁਸੀਂ ਲੰਨ ਹੋ, ਤੁਸੀਂ ਲੰਨ ਹੀ ਰਹੋਗੇ, ਤੂੰ ਸਾਬਤ ਕਰਤਾ ਧੀ ਦੇ ਯਾਰੋ, ਠੀਕ ਹੈ ਵੀਰੇ। ਥੈਂਕ ਯੂ। ਬਾਕੀ ਇੱਕਾ ਆਮ ਵਿਦ ਯੂ, ਜੇ ਗੱਲ ਜੇ ਹਿੰਦ ਅਤੇ ਇੱਕਾ 'ਚ ਹੈ, ਆਮ ਵਿਦ ਇੱਕਾ, ਠੀਕ ਹੈ ਨਾ। ਬੋਹੀਮੀਆ ਨੂੰ ਇਸ ਬਾਰੇ ਸ਼ਾਇਦ ਮੇ ਬੀ ਕੁਛ ਨਾ ਪਤਾ ਹੋਏ, ਜਦ ਜੇ ਉਹ ਬੋਲੇਗਾ ਕਿਸੇ ਚੀਜ਼ ਬਾਰੇ ਦੈਨ ਆਲ ਰਿਪਲਾਈ ਹਿਮ, ਬਟ ਉਹ ਗਲਤੀ ਜੇ ਕਰ ਰਿਹਾ, ਮੈਨੂੰ ਪਤਾ ਵੀ ਐਸੇ ਲੁੱਲ ਬੰਦੇ ਉਹਨੇ ਨਾਲ ਰੱਖੇ ਹੈ, ਤਾਂ ਬੋਹੀਮੀਆ ਸ਼ੁੱਡ ਅਵੇਅਰ ਆਫ ਦਿਸ ਕਿ ਉਹਨੂੰ ਚਾਹੀਦਾ ਵੀ ਐਸੇ ਲੁੱਲਾਂ ਨੂੰ ਆਪਣੇ ਨਾਲੋਂ ਹਟਾ ਦੇ। ਤਾਂ ਪਲੀਜ਼ ਬੋਹੀਮੀਆ, ਮੈਂ ਤੇਰਾ ਬਹੁਤ ਵੱਡਾ ਫੈਨ ਆ ਯਾਰ, ਤੂੰ ਮੇਰੇ ਚੈਨਲ 'ਤੇ ਨਾ ਇੱਕ ਸਭ ਤੋਂ ਪਹਿਲੀ ਵੀਡੀਓ ਜਿਹੜੀ ਉਹ ਮੈਂ ਤੇਰੇ ਵਾਸਤੇ ਕਿਸੇ ਨੂੰ ਰਿਪਲਾਈ ਦਿੱਤਾ ਸੀ ਲੁੱਲੜ ਨੂੰ ਕਿਸੇ ਨੂੰ, ਯੂ ਸ਼ੁੱਡ ਨੋ ਦਿਸ ਕਿ ਮੈਂ ਤੇਰਾ ਫੈਨ ਹਾਂ ਬ੍ਰੋ। ਤਾਂ ਤੁਹਾਨੂੰ ਚਾਹੀਦਾ ਵੀ ਤੁਸੀਂ ਸਾਡੇ ਇੰਡੀਅਨ ਰੈਪਰਸ ਦੀ ਰਿਸਪੈਕਟ ਕਰੋ, ਸਾਡੇ ਪੰਜਾਬੀ ਰੈਪਰਸ ਦੀ ਰਿਸਪੈਕਟ ਕਰੋ, ਠੀਕ ਹੈ। ਥੈਂਕ ਯੂ ਸਾਰਿਆਂ ਨੂੰ ਜੀ, ਅੱਲਾ ਹਾਫਿਜ਼, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ, ਸਾਰੇ ਖੁਸ਼ ਰਹੋ, ਜਿੰਦੇ ਵਾਸਤੇ ਰਹੋ, ਲਵ ਯੂ ਆਲ, ਬਾਏ ਬਾਏ, ਪੀਸ।